ਸਾਰੇ ਹਮੇਸ਼ਾ ਹੀ ਪੁਲਿਸ ਉੱਠਣ ਜਾਮ ਜਦੋਂ ਵੀ ਪੁਲਿਸ ਤਰੀਕੇ ਆਉਂਦੀ ਹੈ ਪੁਲਿਸ ਹਮੇਸ਼ਾ ਹੀ ਝੂਠੇ ਇਲਜ਼ਾਮ ਲਾ ਕੇ ਜਨਤਾ ਨੂੰ ਫਸਾਉਂਦੀ ਹੈ। SHO ਅਮਰਿੰਦਰ ਸਿੰਘ ਭੰਡਾਰੀ ਸਿਟੀ ਦੇ SHO ਸਾਹਿਬ ਆਏ ਨੇ ਉਹਨਾਂ ਨੇ ਆਂਦਿਆ ਗੱਡੀ ਰੋਕੀ ਹੈ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ। चलाने वाला सीगा वो नहीं बोले जेड़े पीछे किसी का उन्हें ड्रीम की हुई सी उन्हें मेरा हाथ जोर से फाड़ के अहम मारिया तो कहना मैं कोई गल नहीं किसी SHO फोन करने कहते कोई नहीं मैं फोन SHO कर लेना मैं कहना यार SHO फोन करके खुद ही बुला लेना। सत श्रीकाल दोस्तों जैना स्पोक्समैन टीवी देख रहे हैं दर्शकों स्वागत है। पिछले दिन टोल प्लाजे से अमीर खान मास्क लैके जोड़ा कुटमार का मामला हाले ठंडा नहीं होया अज थाना सिटी पुलिस ने संबंधित अज एक होर मामला सामने आया मेरे ना पीड़ित से जिन्हें इल्जाम है मास्क को लैके पुलिस ने उन्होंने कुटमार की मिलते हैं। सब तो पहले भाई थोड़े नाम दसो सर की अज की गल की हुई है जी। सर साढ़े ना दो बंदे असी टाड़ा एज यूनियन के प्रधान हाँ साड़ी यूनियन ने छोटे हाथियों की पिकअप की साढ़े दो बंदे आ रहे थे मोटरसाइकिल ने उन्होंने एक बंद ने मास्क पाया से एक ने नहीं पाया इतने मुलाजमान ने उन्होंने रोकया जी उन्होंने उन्होंने गलबात हुई है वो कहते यही चलान करना जी असं सारा कुछ करते हैं चलो पुलिस को पगार भी दे दिया जी सारा कुछ करते गड्डिया भेज दें उन्होंने प्रधान जी ने फोन किया मेरा छोटा ब्रदर दीपू धवन प्रधान है जी यूनियन का उन्होंने मेरे छोटे ब्रदर को फोन किया असं आए हाँ मैं आया मेरा छोटा ब्रदर आया वाइस प्रधान आया जी एक लड़का सड़ला हो रहा है चार जने आए हैं कार से जी इतने आके गलबात की है लेडीज़ पुलिस हैगी सी कहते लेडीज़ पुलिस ना इन्होंने बातचीत की है असं लेडीज़ पुलिस में आके गल भी की है कि सिस्टर की गल हुई है जे बच्चे गल गलती कर बैठे अभी तुहाडे वर्दी उठ के मास्क मंगते हैं झूठे इल्जाम ला के जनता ने फसाई उन्होंने चाबी कटन लगे धक्के जी उमें किसी ने जो करता हो आप मैं मौके पर नहीं आया जी असं आए असी गलबात की उन्होंने उस तो बाद असं उन्होंने गलबात की लेडीज़ पुलिस ने भी गलबात की है लेडीज़ पुलिस को माफ़ी भी मंगी है सिस्टर कह के गलबात की कि सिस्टर जो कोई ऐसा ही करना जोड़ा मुंडा वो मुंडा इतों चला गया से एक मुंडा इतने गया मौके पर एक मुंडा चला गया असं उन्होंने कहा जी मुंडा भी असं पेश कर दें माफ़ी मंगा दें सारों को चलो लोकल है चलो जो किसी ने गलती कर ली तो अभी माफ़ी मांग लेने प्रधान के तौर पर आए हैं उस तो बाद 5 तो 10 मिनट बाद SHO अमरिंदर सिंह भंडारी सिटी के SHO साहब आए ने उन्होंने आदि गड्डी रोकी है उन्होंने कोई गलबात नहीं की साढ़े की गल हुई है की गल हुई है मुलाजमान ने जिन्हें भी कहता जी आह गल हुई है इन्होंने बल्ले साढ़े ना बोले ने बुटा चलो उन्होंने आदि कोई साढ़े ना कोई गल नहीं की आदि लाठीचार्ज साढ़े शुरू कर दी उन्होंने आदि साढ़े लाठीचार्ज शुरू करता जी असी 3-4 जने हैं जो एक साडा वाइस प्रधान एक मेरा छोटा ब्रदर प्रधान एक मैं साढ़े तिना उन्होंने लाठीचार्ज किया जी आ देखो आ मेरे कपड़े पाले ने आ मेरे सट लगी हाँ मेरी सारी शर्ट उन्होंने पाड़ी है मेरे छोटे ब्रदर के कैप लगी सी उनकी कैप लाई है उन्हें वाल भी खिंचे वालों को फड़ के उन्होंने गड्डी बहना चाहिए पर कहता नहीं गड्डी चलो साडा सबूत सीगा वीडियो फोन बना रहे थे वो साडा फोन खोया गया ये मुंडा वीडियो बना रहा है उस टाइम कि इस तरह पुलिस कर रही है कि सरदार बंदे की पग लेती या टोपी लेती कुछ भी है इज्जत उन्हें वाल पकड़े गए हैं जगजीत सिंह ASI उन्हें फोन खोया हूँ वो बंदा फोन देने तो मुकर भी रहा कहता मेरे कोई फोन नहीं है एक साडा फोन उन्होंने को 27-28 हज़ार का फोन है एक साडा मोटरसाइकिल उन्होंने फोन किया इस गल तो सारा पुलिस मुलाजमान झड़प हुई है सारा कुछ होया जी गाली क्लोज जो भी उन्होंने वीडियो बनाई है साड़ी असी वीडियो बनाई उन्होंने फोन खोया साढ़े तो नजायज़ सदाजज की उन्होंने पंजाब पुलिस SHO भंडारी हर बारी एक बारी असी अज तो पिछले 10 दिन पहला मंडी मैच करा रहे थे क्रिकेट का मैच चल रहा है संडे का दिन सगा बिना गल तो आया कोई उन्हें गलबात नहीं की कि तुम की खेड़ते पे जे की कर खेओ खेड़ते पे जे कोई गल आंदे साढ़े लाठीचार्ज किया जी मेरी लग के उदों ही मेरे से लाठीचार्ज किया इन्हें आंदे बिल्कुल बिना पूछे मेरी गल बिल्कुल भैणा मामा गंदियां गाला कड़ियां ने जिन्हें सानू ठीक है जी मेरे लग के अजे थले निशान है मैं तुम खा सकना जो तुम टर्च करके खाओ देखो तो मैं खा सकना सर एक गल होर दसो इस दिन लैके पट्टा किया धरना वगैरह लगाया है किस वास्ते लगाया सर ऐसे गल के धरना लगाया कि पुलिस नजायज कर रही है लोकल बंदे हाँ टाड़ा एज यूनियन के प्रधान हाँ असी सब कुछ करते पुलिस वास्ते सिटी थाने भी सदर थाने भी चलो मंगार देने चलो SHO
ਜਿਹੜੀ ਕੋਈ ਚੀਜ਼ ਸਮਾਨ ਲਿਆਉਣਾ ਜਾਂ ਥਾਣੇ ਦਾ ਕੋਈ ਸਮਾਨ ਲੈਣਾ ਇਹ ਗੱਡੀ ਭੇਜਦੇ ਹਾਂ ਬਿਨਾਂ ਤੇਲ ਤੋਂ ਬਿਨਾਂ ਕੁਛ ਕੀਤੇ ਸਭ ਕੁਛ ਕਰਦੇ ਅਸੀਂ ਫਾਜ਼ਿਲਕਾ ਤੱਕ ਐਸ ਐਸ ਪੀ ਤੱਕ ਵੀ ਸਭ ਕੁਛ ਕਰਦੇ ਹਾਂ ਜੀ ਗੱਡੀਆਂ ਚਲੋ ਮੰਗਦੇ ਨੇ ਚਲੋ ਗੱਡੀਆਂ ਅਤੇ ਮੁਲਾਜ਼ਮਾਂ ਦਾ ਇੱਕ ਉਹਨੇ ਕਹਿੰਦੇ ਨੌ ਮਾਹ ਦਾ ਰਿਸ਼ਤਾ ਹੁੰਦਾ ਜੀ ਚਲੋ ਆਪਸੇ ਵਰਤਣਾ ਪੈਂਦਾ ਠੀਕ ਹੈ ਜੀ ਹੁਣ ਤੁਹਾਨੂੰ ਪੁਲਿਸ ਵੱਲੋਂ ਵਿਸ਼ਵਾਸ ਕੀ ਦਵਾਇਆ ਗਿਆ ਜਿਹੜਾ ਪੁਲਿਸ ਵੱਲੋਂ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਜੀ ਨਾ ਹੀ ਭੰਡਾਰੀ ਕੋਈ ਗੱਲ ਸੁਣਨ ਨੂੰ ਤਿਆਰ ਹੈ ਐਸ ਐਚ ਓ ਮਹਿੰਦਰ ਸਿੰਘ ਭੰਡਾਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਉੱਥੋਂ ਸਾਰੇ ਰੋਹ ਦੇ ਵਿੱਚ ਚਲਾ ਗਿਆ ਜੀ ਮੈਂ ਚੱਲਿਆ ਥਾਣੇ ਜੇ ਤੁਹਾਡੇ 'ਚ ਕੋਈ ਗੱਲਬਾਤ ਹੈਗੀ ਤਾਂ ਤੁਸੀਂ ਪੰਜ ਦਸ ਬੰਦੇ ਆ ਜਾਓ ਜੇ ਤੁਸੀਂ ਕੋਈ ਗੱਲਬਾਤ ਕਰਨੀ ਇੱਥੇ ਉਸਨੇ ਕੋਈ ਸਾਨੂੰ ਵਿਸ਼ਵਾਸ ਨਹੀਂ ਦਵਾਇਆ ਗਿਆ ਕਿ ਪੁਲਿਸ ਨੇ ਜਾਂ ਜਨਤਾ ਨੰਬਰ ਉੱਤੇ ਵਰਤੀ ਜਾਏਗੀ ਜਾਂ ਨਹੀਂ ਵਰਤੀ ਜਾਏਗੀ ਜਾਂ ਕੋਈ ਗਲਤੀ ਹੋਈ ਹੈ ਜਾਂ ਸਾਡੀ ਗਲਤੀ ਜਾਂ ਉਹਨਾਂ ਦੀ ਗਲਤੀ ਹੈ ਉਹਨੇ ਕੋਈ ਗੱਲ ਨਹੀਂ ਸਾਡੇ ਨਾਲ ਸਪਸ਼ਟ ਕੀਤੀ ਅਗਰ ਤੁਹਾਡੇ ਅਨੁਸਾਰ ਤੁਹਾਨੂੰ ਇਨਸਾਫ਼ ਨਹੀਂ ਮਿਲਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਤੁਹਾਡੇ 'ਤੇ ਲਾਠੀ ਚਾਰਜ ਤਾਂ ਉਸ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਸਰ ਜੇ ਸਾਨੂੰ ਇਨਸਾਫ਼ ਨਹੀਂ ਮਿਲਦਾ ਚਲੋ ਅੱਜ ਸੈਚਰਡੇ ਜਾਂ ਸੰਡੇ ਦਾ ਲੋਕਡਾਊਨ ਹੈ ਅਸੀਂ ਚਲੇ ਜਾਵਾਂਗੇ ਮੰਡੇ ਨੂੰ ਅਸੀਂ ਘੱਟੋ ਘੱਟ 500 ਹਜ਼ਾਰ ਬੰਦਾ ਇੱਥੇ ਇਸੇ ਰੋਡ ਜਾਮ ਕਰਾਂਗੇ ਜਾਂ ਸਿਟੀ ਦੇ ਸਾਹਮਣੇ ਨਹੀਂ ਗਈ ਤਾਂ ਜੇ ਥਾਂ ਜਾਂ ਥਾਣਾ ਸਿਟੀ ਦੇ ਬਾਹਰ ਧਰਨਾ ਲਗਾਵਾਂਗੇ ਬਿਲਕੁਲ ਲਗਾਵਾਂਗੇ ਇਹ ਐਸ ਐਚ ਓ ਇੰਨੀ ਜ਼ਿਆਦਾ ਕਰ ਰਿਹਾ ਨਾ ਜਨਤਾ ਦੇ ਨਾਲ ਸਦਤ ਜਿੱਥੇ ਜਾਂਦਾ ਉੱਥੇ ਕੋਈ ਗੱਲਬਾਤ ਨਹੀਂ ਕੋਈ ਗੱਲ ਨਹੀਂ ਸੁਣੀ ਕੋਈ ਗੱਲ ਨਹੀਂ ਕੀ ਤੁਹਾਨੂੰ ਲੱਗਦਾ ਨਹੀਂ ਪਿਛਲੇ ਦਿਨ ਅਮੀਰ ਖਾਸ ਵਾਲੇ ਐਸ ਐਚ ਓ ਨੇ ਮਾਸਕ ਨੂੰ ਲੈ ਕੇ ਇਸ ਤਰ੍ਹਾਂ ਦਾ ਵਿਵਾਦ ਖੜਾ ਕੀਤਾ ਕੀ ਲੱਗਦਾ ਪੁਲਿਸ ਮਾਸਕ ਨੂੰ ਲੈ ਕੇ ਇਸ ਤਰ੍ਹਾਂ ਸਰ ਮਾਸਕ ਕਰਦੀ ਆ ਰਹੀ ਸਰ ਮਾਸਕ ਦਾ ਕੀ ਗਾ ਜੀ ਆਹ ਜਿਹੜੇ ਮੁਲਾਜ਼ਮ ਨੇ ਇਹ ਕੋਈ ਪੈਕ ਨਹੀਂ ਲਾਉਂਦੇ ਜਾਂ ਖਾ ਦਾ ਪੈਸੇ ਨਹੀਂ ਲੈਂਦੇ ਦੱਸੋ ਖਾ ਖਾ ਦੇ ਕੰਮ ਇਹਨਾਂ ਦੇ ਚੱਲਦੇ ਪਏ ਇਹ ਪੈਸੇ ਲੈ ਕੇ ਕੰਮ ਚਲਾਉਂਦੇ ਜੇ ਅਸੀਂ ਮਾਸਕ ਨਹੀਂ ਲਾਇਆ ਤਾਂ ਸਾਡੇ ਤੇ ਚਲਾਣ 500 ਹਜ਼ਾਰ 2 ਹਜ਼ਾਰ ਦਾ 1500 ਜਿੰਨੇ ਦਾ ਵੀ ਚਲਾਣ ਬੰਦਾ ਇੱਕ ਮਿੰਟ ਕੀ ਸਰ ਲੋਕਲ ਇਹਨਾਂ ਦਾ ਬਿਆਨ ਗੁੰਡਾਗਰਦੀ ਪੁਲਿਸ ਦੇਖਣ ਨੂੰ ਮਿਲ ਰਹੀ ਆਪਾਂ ਨੂੰ ਸਾਰੇ ਪਾਸੇ ਕਿਤੇ ਮਾਸਕ ਨਹੀਂ ਲਾਇਆ ਉਲਟਾ ਚਲਾਨ ਤਾਂ ਕੀ ਕੱਢਣਾ ਉਲਟਾ ਐਸ ਐਚ ਓ ਦਾ ਹੱਥ ਬੰਦਾ ਮਤਲਬ ਆ ਕੇ ਬੰਦੇ ਨੂੰ ਸਮਝਾਉਣਾ ਜਾਂ ਚਲਾਨ ਕਰਕੇ ਘਰੇ ਭੇਜਣਾ ਉਲਟਾ ਐਸ ਐਚ ਓ ਆਇਆ ਬਿਨਾਂ ਗੱਲ ਤੋਂ ਕੋਈ ਗੱਲ ਨਹੀਂ ਸੁਣੀ ਕੋਈ ਬਾਤ ਸੁਣੀ ਮੁੰਡਿਆਂ ਨੂੰ ਬਿਨਾਂ ਗੱਲ ਤੋਂ ਡੰਡਿਆਂ ਨਾਲ ਰੁਕਣਾ ਸ਼ੁਰੂ ਕਰਤਾ ਹੈ ਸਰਦਾਰ ਮੁੰਡਾ ਦੀ ਪੱਗ ਖੋਲ ਕੇ ਜੁੰਡੇ ਹੱਥ ਵੜ ਕੇ ਨੇ ਗੱਡੀ 'ਚ ਮਾਰਿਆ ਮੁੰਡੇ ਨੂੰ ਪੜਕਾ ਕੇ ਵੀਡੀਓ ਹੈਗੀ ਸਾਡੇ ਕੋਲ ਇਹ ਕਦੇ ਕਿਸੇ ਹੱਥ 'ਚ ਬਰਦਾਸ਼ਤ ਨਹੀਂ ਕਰਾਂਗੇ ਬਰਦਾਸ਼ਤ ਨਹੀਂ ਕਰਾਂਗੇ ਕੈਪਟਨ ਸਰਕਾਰ ਜਿਵੇਂ ਕਿ ਤੁਸੀਂ ਵੇਖਿਆ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਮਹਿਲਾ ਪੁਲਿਸ ਮੁਲਾਜ਼ਮ ਨਾਲ ਕੋਈ ਬਦਤਮੀਜ਼ੀ ਕੀਤੀ ਗਈ ਜਿਸ ਤੋਂ ਬਾਅਦ ਮਹਿਲਾ ਪੁਲਿਸ ਮੁਲਾਜ਼ਮ ਦੇ ਨਾਲ ਹੋਰ ਪੁਲਿਸ ਟੀਮ ਦੇ ਵੱਲੋਂ ਇਹਨਾਂ ਦਾ ਫੋਨ ਖੋਲ੍ਹਿਆ ਗਿਆ ਅਤੇ ਨਾਲ ਹੀ ਮੋਟਰਸਾਈਕਲ ਨੂੰ ਵੀ ਬੌਂਡ ਕਰ ਲਿਆ ਗਿਆ ਇੰਨਾ ਹੀ ਨਹੀਂ ਇਹਨਾਂ ਨੌਜਵਾਨਾਂ 'ਤੇ ਪੁਲਿਸ ਵੱਲੋਂ ਲਾਠੀਚਾਰਜ ਵੀ ਕੀਤਾ ਗਿਆ ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਸੜਕ 'ਤੇ ਧਰਨਾ ਲਗਾ ਕੇ ਸੜਕ ਨੂੰ ਜਾਮ ਕਰ ਦਿੱਤਾ ਅਤੇ ਪੁਲਿਸ ਵੱਲੋਂ ਵਾਰ ਵਾਰ ਅਪੀਲ ਕਰਨ ਦੇ ਬਾਵਜੂਦ ਵੀ ਨੌਜਵਾਨਾਂ ਵੱਲੋਂ ਧਰਨਾ ਜਾਰੀ ਰੱਖਿਆ ਗਿਆ ਮੈਂ ਤੁਹਾਨੂੰ ਪਹਿਲਾਂ ਵੀ 2 ਵਾਰ ਰਿਕੁਐਸਟ ਕਰ ਰਿਹਾ ਤੀਸਰੀ ਵਾਰੀ ਫਿਰ ਰਿਕੁਐਸਟ ਕਰ ਰਿਹਾ ਤੁਸੀਂ ਰੋਡ ਨੂੰ ਖਾਲੀ ਕਰ ਦਿਓ ਟ੍ਰੈਫਿਕ ਨੂੰ ਚਲਦਾ ਕਰ ਦਿਓ ਕੋਰੋਨਾ ਵਾਇਰਸ ਦੀ ਮਹਾਂਮਾਰੀ ਹੈ ਤੁਸੀਂ ਇਸ ਰੋਡ ਨੂੰ ਇੰਨਾ ਜਿੰਨਾ ਜ਼ਿਆਦਾ ਕੱਟ ਕੀਤਾ ਤੁਹਾਡੇ ਖਿਲਾਫ਼ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਣੀ ਹੈ ਯੂਨੀਅਨ ਦੇ ਪ੍ਰਧਾਨ ਅਸੀਂ ਟਾੜਾ ਏਜ ਯੂਨੀਅਨ ਦੇ ਪ੍ਰਧਾਨ ਟਾੜਾ ਏਜ ਯੂਨੀਅਨ ਦੇ ਸਾਰੇ ਮੈਂਬਰ ਆਏ ਹਾਂ ਇੱਥੇ ਗੱਲ ਕਰਨ ਵਾਸਤੇ ਠੀਕ ਹੈ ਜੀ ਗੱਲ ਕਰਨ ਆਏ ਹਾਂ ਉਹਨਾਂ ਨੇ ਕੋਈ ਗੱਲ ਨਹੀਂ ਸਾਡੀ ਸੁਣੀ ਉਹ ਕਹਿੰਦੇ ਜੀ ਮੁੰਡਿਆਂ ਨੇ ਮਾਸਕ ਨਹੀਂ ਲੱਗਿਆ ਆਇਆ ਸੀ ਆਹ ਗੱਲ ਉਹ ਕਹਿੰਦੇ ਅਸੀਂ ਸਾਰਾ ਕੁਝ ਕਰਦੇ ਹਾਂ ਪੁਲਿਸ ਚਲੋ ਕੋਈ ਗੱਲ ਨਹੀਂ ਸਾਡੇ ਪ੍ਰਧਾਨ ਜੀ ਆਏ ਨੇ ਉਹਨਾਂ ਨੇ ਮਾਫ਼ੀ ਵੀ ਮੰਗੀ ਹੱਥ ਜੋੜ ਕੇ ਲੇਡੀਜ਼ ਪੁਲਿਸ ਹੈਗੀ ਸੀ ਉਹਨਾਂ ਨੇ ਮਾਫ਼ੀ ਮੰਗੀ ਮੈਂ ਵੀ ਆ ਕੇ ਉਹਨਾਂ ਨਾਲ ਗੱਲ ਕੀਤੀ ਮੈਂ ਕਿਹਾ ਸਿਸਟਰ ਕੁਝ ਗੱਲ ਹੋਈ ਹੈ ਹੱਥ ਫੜਿਆ ਗਿਆ ਲੇਡੀਜ਼ ਦਾ ਕੋਈ ਹੱਥ ਨਹੀਂ ਫੜਿਆ ਗਿਆ ਸਰ ਐਵੇਂ ਪੁਲਿਸ ਦੇ ਝੂਠੇ ਇਲਜ਼ਾਮ ਨੇ ਪੁਲਿਸ ਹਮੇਸ਼ਾ ਝੂਠਾ ਇਲਜ਼ਾਮ ਹੀ ਲਾਉਂਦੀ ਹੈ ਇੰਨੀ ਨੌਬਤ ਕਿਉਂ ਆ ਗਈ ਸਰ ਨੌਬਤ ਇਸ ਗੱਲ ਦੀ ਆਈ ਹੈ ਕਿ ਉਹਨਾਂ ਮੋਟਰਸਾਈਕਲ ਰੋਕਿਆ ਗਿਆ ਚਲਾਨ ਕੱਢਣਾ ਚਾਹੁੰਦੇ ਸੀ ਮੋਟਰਸਾਈਕਲ ਬੌਂਡ ਕਰਨਾ ਚਾਹੁੰਦੇ ਸੀ ਮੋਟਰਸਾਈਕਲ ਸੀ ਟਾਟਾ ਏਜ ਯੂਨੀਅਨ ਦੇ ਕਿਸੇ ਵਰਕਰ ਦਾ ਠੀਕ ਹੈ ਜੀ ਹੁਣ ਟਾਟਾ ਏਜ ਵਰਕਰ ਹਮੇਸ਼ਾ ਜ਼ਮਾਨਤ ਵੰਗਾਰਾ ਵੀ ਦਿੰਦੀ ਹੈ ਪੰਜਾਬ ਇੱਥੇ ਜਲਾਲਾਬਾਦ ਸਿਟੀ ਨੂੰ ਵੀ ਦਿੰਦੀ ਹੈ ਸਦਰ ਨੂੰ ਵੀ ਦਿੰਦੀ ਹੈ ਫਾਜ਼ਿਲਕਾ ਤੱਕ ਦਿੰਦੀ ਹੈ ਅਸੀਂ ਗੱਲ ਕਰਨ ਆਏ ਸੀ ਸਿਰਫ ਉਹਨਾਂ ਨਾਲ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜਗਦੀਸ਼ ਕੁਮਾਰ ਜੀ ਹੈਗੇ ਅਤੇ ASI ਆਪਣੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਠੀਕ ਹੈ ਜੀ ਇਹ ਗੱਲ ਕਰਦੇ ਪਏ ਸੀ ਉਹਨਾਂ ਨੂੰ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ SHO ਸਾਹਿਬ ਆਏ ਨੇ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਕੋਈ ਗੱਲ ਨਹੀਂ ਸੁਣੀ ਇਹਨਾਂ ਨੇ ਸਾਡੀ
ਆਂਦਿਆਂ ਕੀ ਗੱਲ ਹੋਈ ਹੈ ਕੀ ਗੱਲ ਹੋਈ ਹੈ ਆਹ ਗੱਲ ਹੈ ਆਹ ਬਾਤ ਹੈ ਜੇ ਅਗੂ ਆਂਦਿਆਂ ਸਾਡੇ 'ਤੇ ਲਾਠੀ ਚਾਰਜ ਕਰਨਾ ਸ਼ੁਰੂ ਕਰਤਾ ਜੀ ਆਹ ਵੇਖ ਲਓ ਆਹ ਮੇਰੇ ਕੱਪੜੇ ਪਾੜੇ ਨਹੀਂ ਇਹਨਾਂ ਨੇ ਮੋਟਰਸਾਈਕਲ ਆ ਰਿਹਾ ਸੀ ਅਸੀਂ ਅੱਗੋਂ ਇਸ਼ਾਰਾ ਕੀਤਾ ਹੈ ਤੁਹਾਡਾ ਨਾਮ ਕੀ ਜੀ ਪਹਿਲਾਂ ਨਾਮ ਕਮਲੇਸ਼ਰ ਅੱਛਾ ਡਿਊਟੀ ਕਿੱਥੇ ਕਰਦੇ ਮੈਂ ਤਾਂ ਡਿਊਟੀ ਮੋਟਰਸਾਈਕਲ ਆ ਰਹੇ ਸੀ ਅਸੀਂ ਇਸ਼ਾਰਾ ਕੀਤਾ ਰੋਕਣ ਰੋਕਿਆ ਨਹੀਂ ਉਹਨੇ ਫਿਰ ਮੈਂ ਅੱਗੋਂ ਹੋ ਗਈ ਰੋਕਿਆ ਰੋਕੇ ਅਤੇ ਫਿਰ ਉਹਨੂੰ ਰੋਕਿਆ ਉਹਨਾਂ ਤਿੰਨ ਜਣੇ ਸੀਗੇ ਟੋਟਲ ਸਾਰੇ ਉਹਨਾਂ ਮਾਸਕ ਨਹੀਂ ਲਾਏ ਸੀ ਤਿੰਨਾਂ ਨੇ ਅਤੇ ਜਿਹੜਾ ਇੱਕ ਚਲਾਉਣ ਵਾਲਾ ਸੀਗਾ ਉਹ ਨਹੀਂ ਬੋਲਿਆ ਜਿਹੜੇ ਪਿੱਛੇ ਕਿਸੇ ਦਾ ਉਹਨੇ ਡਰਿੰਕ ਕੀਤੀ ਹੋਈ ਸੀਗੀ ਉਹਨੇ ਮੇਰਾ ਹੱਥ ਜੋਰ 'ਚ ਫੜ ਕੇ ਐਂ ਮਾਰਿਆ ਅਤੇ ਕਹਿੰਦਾ ਮੈਂ ਕੋਈ ਗੱਲ ਨਹੀਂ ਤੁਸੀਂ ਐਸ ਐਚ ਨੂੰ ਫੋਨ ਕਰਨਾ ਕਹਿੰਦਾ ਕੋਈ ਨਹੀਂ ਮੈਂ ਫੋਨ ਐਸ ਐਚ ਨੂੰ ਕਰ ਲੈਂਦਾ ਮੈਂ ਕਹਿੰਦਾ ਯਾਰ ਅਸੀਂ ਐਸ ਐਚ ਨੂੰ ਫੋਨ ਕਰਕੇ ਖੁਦ ਹੀ ਬੁਲਾ ਲੈਂਦੇ ਅਸੀਂ ਐਸ ਐਚ ਨੂੰ ਬੁਲਾਇਆ ਉਹਦੇ ਕਾਰਨ ਸਾਰਾ ਮਸਲਾ ਵਧਿਆ ਹਾਂਜੀ ਪੁੱਛੇ ਕਰ ਜਾਮ ਲੱਗਿਆ ਇੱਥੇ ਹਾਂਜੀ ਮੇਰੇ ਐਸ ਐਚ ਦੇ ਆ ਕੇ ਗੱਲ ਵੀ ਪੈ ਨੇ ਵਰਦੀ ਨੂੰ ਹੱਥ ਪਾਇਆ ਤੇ ਇਹਨਾਂ ਵੀ ਸਾਹਿਬ ਨੂੰ ਡਿਊਟੀ ਅਫਸਰ ਭੇਜਣ ਦੇ ਲਈ ਕਹਿ ਦਿੱਤਾ ਹੈਗਾ ਤਾਂ ਕਿ ਧਰਨਾ ਲਗਾ ਜਿਹੜਾ ਇਹਨਾਂ ਨੇ ਰੋਡ ਬਲੌਕ ਕੀਤਾ ਉਹ ਭੁਲਾਇਆ ਜਾ ਸਕੇ ਮਾਣਯੋਗ ਸੀਨੀਅਰ ਅਫਸਰਾਂ ਦੇ ਮਸਲਾ ਧਿਆਨ 'ਚ ਲਿਆਂਦਾ ਜਾ ਸਰ ਕੀ ਲੇਡੀ ਕੋਂਸਟੇਬਲ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ ਲੜਕੀ ਕਹਿ ਰਹੀ ਹੈ ਅਜੇ ਅਸੀਂ ਮੌਕੇ 'ਤੇ ਹੀ ਹਾਂ ਲੜਕੀ ਨੇ ਮੈਨੂੰ ਬਿਆਨ ਕਿਹਾ ਹੈਗਾ ਜ਼ੁਬਾਨੀ ਤੌਰ 'ਤੇ ਦੱਸਿਆ ਹੈਗਾ ਕਿ ਸਰ ਮੈਂ ਇਹਨੂੰ ਰੋਕਿਆ ਅਤੇ ਇਹਨੇ ਮੇਰੀ ਮਾਂ ਪਕੜ ਲਈ ਸਰ ਇੱਕ ਕਰਫਿਊ ਵੀ ਲੱਗਿਆ ਧਾਰਾ 144 ਵੀ ਲੱਗੀ ਹੋਈ ਫਿਰ ਵੀ ਸਾਰੇ ਸ਼ਹਿਰ ਦੇ ਵਿੱਚ ਮਤਲਬ ਕਿ ਪੂਰੀ ਚਹਿਲ ਕਦਮੀ ਹੋ ਗਈ ਸ਼ਹਿਰ ਦੀ ਗੱਲ ਜਿਹੜੀ ਹੈ ਸਾਡੇ ਵਾਰਨਿੰਗ ਦੇਣ ਦੇ ਬਾਅਦ ਸ਼ਹਿਰ ਕੋਈ ਇੱਥੇ ਸੀਰੀਅਸ ਨਹੀਂ ਸੁਣੋ ਮੇਰੀ ਬੇਨਤੀ ਸੁਣੋ ਸ਼ਹਿਰ ਮੁਕੰਮਲ ਬੰਦ ਹੈ ਸ਼ਹਿਰ ਵਾਸੀਆਂ ਦਾ ਧੰਨਵਾਦ ਵੀ ਮੈਂ ਕਰਦਾ ਸ਼ਹਿਰ ਨੇ ਬਿਲਕੁਲ ਸਾਥ ਦਿੱਤਾ ਜਿਹੜੀ ਪਿੱਛੇ ਘਟਨਾ ਹੋਈ ਹੈ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਹੈਗਾ ਕਿ ਲੋਕਾਂ ਨੇ ਕੋਈ ਸ਼ਰਾਰਤੀ ਅਨਸਰਾਂ ਨੇ ਸ਼ਰਾਬ ਪੀਤੀ ਹੈ ਲੜਕੀ ਸਾਡੀ ਕੌਂਸਟੇਬਲ ਦੇ ਨਾਲ ਉਹਨੇ ਬਦਤਮੀਜ਼ੀ ਕੀਤੀ ਉਹਨੂੰ ਰੋਕਿਆ ਗਿਆ ਅਤੇ ਉਹਨੇ ਆਪਣੇ ਸ਼ਰਾਰਤੀ ਅਨਸਰਾਂ ਦੇ ਨਾਲ ਰਲ ਕੇ ਇੱਥੇ ਰੋਡ ਬਲੌਕ ਕਰ ਦਿੱਤਾ ਇਹਨਾਂ ਨੂੰ ਬਹੁਤ ਵਾਰ ਸਮਝਾ ਲਿਆ ਰੋਡ ਇਹ ਨਹੀਂ ਖੋਲ੍ਹ ਰਿਹਾ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਖੈਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੀ ਮਹਿਲਾ ਕਾਂਸਟੇਬਲ ਦਾ ਸਾਥ ਦਿੰਦੇ ਹੋਏ ਦਿਖਾਈ ਦੇ ਰਹੀ ਹੈ ਪੁਲਿਸ ਦੇ ਮੁਤਾਬਿਕ ਮਹਿਲਾ ਕਾਂਸਟੇਬਲ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ ਪਰ ਨੌਜਵਾਨਾਂ ਦੇ ਮੁਤਾਬਿਕ ਉਹਨਾਂ ਵੱਲੋਂ ਅਜਿਹਾ ਕੋਈ ਵੀ ਗਲਤ ਕੰਮ ਨਹੀਂ ਕੀਤਾ ਗਿਆ ਜਿਸ ਦੇ ਲਈ ਪੁਲਿਸ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਖੈਰ ਹੁਣ ਇਹ ਪੂਰੇ ਮਾਮਲੇ 'ਚ ਸੱਚ ਕੀ ਹੈ ਅਤੇ ਜਾਂਚ ਤੋਂ ਬਾਅਦ ਹੀ ਸਾਬਿਤ ਹੋਵੇਗਾ ਫਿਲਹਾਲ ਪੁਲਿਸ ਮਾਮਲੇ ਨੂੰ ਸੁਲਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਚਾਰਾਬਾਦ ਤੋਂ ਹਰਪ੍ਰੀਤ ਮੈਮੀ ਦੀ ਰਿਪੋਰਟ ਸਪੋਕਸਮੈਨ ਟੀਵੀ